ਤੇ ਮੈਂ ਲੱਗੀ ਸੀ ਹੁਣ ਸਫਾਈ ਕਰਨ। ਇਹ ਮੈਟ ਮੈਨੇ ਸਾਫ਼ ਕੀਤਾ ਸੀ ਤੇ ਮੈਟ ਤੋਂ ਬਾਅਦ ਕਿਉਂਕਿ ਇਸੇ 'ਤੇ ਸਾਰੇ ਆਪਣੀ ਤੂੜੀ ਵਗੈਰਾ ਉੱਧਰੋਂ ਆ ਜਾਂਦੇ ਆ ਪੈਰ ਮਿੱਟੀ ਵਾਲੇ, ਤਾਂ ਇਹ 'ਚ ਝੜ ਜਾਂਦੇ ਆ ਸਾਰੇ। ਤਾਂ ਸਭ ਤੋਂ ਪਹਿਲਾਂ ਮੈਟ ਸਾਫ਼ ਕੀਤਾ, ਫਿਰ ਉਹ ਤੋਂ ਬਾਅਦ ਇਹ ਮਤਲਬ ਇੱਥੇ ਜ਼ਿਆਦਾ ਅਸੀਂ ਸਮਾਨ ਨਹੀਂ ਰੱਖਦੇ, ਫਿਰ ਸਫਾਈ ਕਰਨੀ ਮੁਸ਼ਕਿਲ ਹੋ ਜਾਂਦੀ ਹੈ, ਡਸਟ ਲੱਗ ਜਾਂਦੀ ਹੈ ਹਰ ਸਮਾਨ ਨੂੰ। ਇੱਥੇ ਅਸੀਂ ਖਾਲੀ ਰੱਖਦੇ ਹਾਂ। ਵੈਸੇ ਹੁਣ ਗਰਮੀਆਂ 'ਚ ਮੰਜਾ ਢਾ ਕੇ ਬੈਠਿਆ ਕਰਾਂਗੇ ਇੱਥੇ। ਅਤੇ ਹੁਣ ਲੱਗੇ ਸੀ ਅਸੀਂ ਇੱਥੇ ਝਾੜੂ ਲਾਉਣ, ਅਤੇ ਝਾੜੂ ਲਾ ਕੇ ਫਿਰ ਉਹ ਤੋਂ ਬਾਅਦ ਆਪਾਂ ਕਰਾਂਗੇ ਬਾਕੀ ਇੱਥੇ ਪੋਚਾ ਹੀ ਲਾਉਣਾ। ਪੋਚੇ ਨਾਲ ਇੱਥੇ ਸਫਾਈ ਹੁੰਦੀ ਆ, ਬਾਕੀ ਵਿਹੜੇ 'ਚ ਤਾਂ ਨੋਰਮਲੀ ਆਪਾਂ ਨੂੰ ਝਾੜੂ ਲਾਉਣਾ ਪਊਗਾ, ਤਿੱਲਾਂ ਵਾਲਾ ਝਾੜੂ ਹੁੰਦਾ ਜਿਹੜਾ। ਅਤੇ ਹੁਣ ਕਰ ਲੈਂਦੇ ਹਾਂ ਫਿਰ ਆਪਾਂ ਸਫਾਈ।
ਸਫਾਈ। ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਆ ਕਮੈਂਟ ਕਰਕੇ ਜ਼ਰੂਰ ਦੱਸਣਾ। ਫਿਰ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ। ਉਦੋਂ ਤੱਕ ਬਾਏ ਬਾਏ ਫਰੈਂਡਸ।